पुलिस ने अजे तिकर उन्होंने दोषियों को फड़िया नहीं जिन्होंने जनानियों गर्भवती स्त्रियों झोने में भजा भजा के कुटिया चुनिया लाइया गई गंदिया गाला कड़िया गई कवारियां जमन गई इदा दीडियो साढ़े को सारिया है उन्होंने नहंगा दियाँ एक शरारती नहंगा दियाँ और नालों जानों मार दी मैनू धमकी देंगे पंजाब पुलिस सू रोस जी कि साड़ी उन्होंने मदद नहीं की। अज तिकर ना कोई MLA आया वा ना कोई मंत्री आया वा ETO जिहड़ा जंडियाले हल्के का मंत्री आ उन्हें एक बार आन के हिरक नहीं किया जे मदद नहीं उन्हें करनी साडा के हिरक ही कर लेंदा कि असी नंगा दे नाल लड़ना नहीं चाहते पर जे जे वह धमकिया देणगे तो फिर तो तुहानू पता कि सानू यीशु मसीह ने गैर कौमां च चुनिया वा बाकी उन्होंने अं धमकिया तो नहीं डरते तो जे धमकिया उन्हें रखनिया अपने कोल ही रखन। बहुत सारे लोग ये भी मेरे दोष ला रहे हैं कि पाशन ने शायद पैसे लैके फैसला कर लिया जो ਕਿਹੜਾ ਬੰਦਾ ਮੈਨੂੰ ਸਬੂਤ ਕਰੇ ਕਿ ਮੈਂ ਪੈਸੇ ਲਾਏ ਆ ਕਿੱਥੇ ਮੇਰੇ ਸਾਈਨ ਹੋਏ ਆ ਕਿਹੜੇ ਅਫਸਰ ਨੇ ਮੇਰੇ ਸਾਈਨ ਕਰਾਏ ਫੈਸਲੇ ਦੇ ਬਿਲਕੁਲ ਝੂਠ ਬੋਲਦੇ ਆ। अज 27 तरीक नूं मसीह भाईचारे वल्लों अमृतसर विखे जिहड़ा है वह बंद किया गया है धरने लाए गए हैं अते रोड नूं जाम किया गया। असीं स्टेशन के नज़दीक एक चर्च विच खड़े हाँ जिथे कि मसीह भाईचारे का जिहड़ा इकट्ठ होया है। इस तो पहले जिहड़ा है रोड के उत्ते जाम किया गया है 2 घंटे के करीब हो चुके हैं जिहड़ा जाम किए नूं। उस तो बाद DCP लॉ एंड ऑर्डर परमिंदर सिंह पंडाल अते होर पुलिस फोर्स इत्थे पहुंची है उन्होंने गलबात करन लई। काफ़ी देर गलबात चली है, एक धिर जिहड़ी है वह पहले राज़ी हो गई सी धरना चुकन नूं, फिर इन्हां विच रज़ामंदी ना बनने तो बाद फिलहाल फिर दोबारा जिहड़ी है वह मसीह भाईचारे नाल गलबात चल रही है। जिक्रयोग है कि तरन तारण विखे अते होर कई थावां ते जिहड़ी मसीह भाईचारे की जिहड़ियां बेदबियां चर्च दे विच होईयां हन उस नूं लै के जिहड़ी है ये जिहड़ा धरना प्रदर्शन किया जा रहा है अते इकट्ठ होया है। इस इकट्ठ दे विच मेन इसका मकसद है कि उन्हां दोषियों के उत्ते जिहड़ा है जिहड़ा सही धारावां ला के जिहड़ियां है वह FIR की जाए अते जिहड़े दोषी हन उन्हां गिरफ़्तार किया जाए क्योंकि कोई भी गिरफ़्तारी मसीह भाईचारे का कहना है हुण तक नहीं हो सकी है। फिलहाल जानते हाँ इन्हां नाल गलबात भी करांगे कि किस तरह जिहड़ा है इस वेले धरना जो चल रहा है तो की इन्होंने मंगा तो अगों की व्योतबंदी की जाएगी। कैमरामैन गुरदयाल सिंह के नाल अमृतसर तो पंजाब KTV लई कुलविंदर सिंह की विशेष रिपोर्ट। हाँ जी कि असी जिस तरह संसार के लोग होर कौम बहुत सारी तोड़ भन कर दी वा बसा का नुकसान पहुंचे साढ़े बच्चों ये नहीं है काम कोई भी असी वैसे रोस जोड़ा वा वो कर रहे हैं कि पुलिस ने अजे तिकर उन्होंने दोषियों को फड़िया नहीं जिन्होंने जनानियों गर्भवती स्त्रियों झोने में भजा भजा के कुटिया चुनिया लाइया गई गंदिया गाला कड़िया गई कि इन्होंने कवारियां जमन गई इदा दीडियो साढ़े को सारिया है उन्होंने नहंगा दियाँ शरारती नहंगा दियाँ और नालों जानों मार दी मैनू धमकी देंगे वो तो फिर साढ़े चर्च का सारा समान भन्या साउंड कुर्सी हर चीज़ तो साढ़े बहुत सारे व्डे नुकसान किए उन्होंने साडा उतों चर्च बंद करवा दिता इन्होंने तो इस करके सानू पुलिस दे नाल पंजाब पुलिस दे नाल सानू रोस जी कि साड़ी उन्होंने मदद नहीं की। अज तिकर ना कोई MLA आया वा ना कोई मंत्री आया वा ETO जिहड़ा जंडियाले हल्के का मंत्री आ उन्हें एक बार आन के हिरक भी नहीं किया जे मदद नहीं उन्हें करनी साडा के हिरक ही कर लैंदा तो सानू खबर तो लै लैंदा हो सके फैसला कर लैंदा कई तरीके ETO भी जिहड़ा इस काम विच नहीं आया तो हो सके दोवां घरां दी जिहड़ी लड़ाई हुई सी वो आके फैसला कराउंदा ठीक है असी नहंगा दे नाल लड़ना नहीं चाहते पर जे जे वो धमकियां देणगे तो फिर तो तुहानू पता कि सानू भी यीशु मसीह ने गैर कौमां च चुनिया वा बाकी उन्होंने अं धमकियां तो नहीं डरते तो जे धमकियां उन्हें रखनिया अपने कोल ही रखन तो बाकी असी उन्होंने प्यार अज भी करते हैं पर अं नहीं चाहते कोई भी अजिहा काम करना पर प्रशासन का साडा ये गिला है रोष आ कि सानू झूठियां तसलियां दिंदे रहे अज तिकर उन्होंने साडा कोई भी नहीं हल किया। हुण साडी IG दे नाल DCP साहब साडी पंडाल साहब ना साडी DSCP ना ते IG दे नाल हुण मीटिंग हो लगी आ उस तों बाद गाड़ी जो भी मुद्दा चुकया जाऊगा बाकी बहुत सारे लोग ये भी मेरे दोष ला रहे हैं कि पाशन ने शायद पैसे लैके फैसला कर लिया जो ਕਿਹੜਾ ਬੰਦਾ ਮੈਨੂੰ ਸਬੂਤ ਕਰੇ ਕਿ ਮੈਂ ਪੈਸੇ ਲਾਏ ਆ ਕਿੱਥੇ ਮੇਰੇ ਸਾਈਨ ਹੋਏ ਆ ਕਿਹੜੇ ਅਫਸਰ ਨੇ ਮੇਰੇ ਸਾਈਨ ਕਰਾਏ ਫੈਸਲੇ ਦੇ ਬਿਲਕੁਲ ਝੂਠ ਬੋਲਦੇ ਆ। ਦੂਜੇ ਨੰਬਰ ਤੇ ਇਹ ਵੀ ਕਹਿੰਦੇ ਆ ਕਈ ਦੋਸ਼ ਲਾਉਂਦੇ ਆ ਕਿ ਉਹ ਨੰਗਾ ਦਾ ਉੱਥੇ ਝੰਡਾ ਕੱਢਿਆ ਤਾਂ ਵਿਰੋਧ ਆ। ਦੂਜੇ ਨੰਬਰ ਤੇ ਇਹ ਵੀ ਦੋਸ਼ ਲਾਉਂਦੇ ਆ ਕਿ ਉਹ ਥਾਂ ਪੰਚਾਇਤੀ ਸੀ ਉਹ ਪੰਚਾਇਤੀ ਥਾਂ ਨਹੀਂ ਸੀ ਉਹ ਕਰਨੈਲ ਸਿੰਘ ਸਰਪੰਚ ਸਾਬਕਾ ਉਹਦਾ ਜਿੱਤੀ ਵਾਲਾ ਥਾਂ ਸੀ ਜਿਹਨੇ ਮੈਨੂੰ 2022 ਤੇ 2023 ਤੱਕ ਲਿਖ ਕੇ ਦਿੱਤਾ ਵਾ ਰੰਟ ਤੇ 8000 ਰੁਪਏ ਉਹਦਾ ਕਿਰਾਇਆ ਦੇਣਾ ਸਾਂ ਤੇ ਔਰ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਪਾਸ਼ ਨੇ ਅੰਦਰ ਵੜ ਕੇ ਫੈਸਲਾ ਕਰ ਲਿਆ ਮੇਰਾ ਅਜੇ ਤੱਕ ਕੋਈ ਨਹੀਂ ਫੈਸਲਾ ਆਇਆ ਤੇ ਇਹ ਹੁਣ ਕੀ ਫੈਸਲਾ ਹੋਇਆ ਹੁਣ ਕੀ ਫੈਸਲਾ ਨਹੀਂ ਹੁਣ ਇਹ ਫੈਸਲਾ ਕਿ ਹੁਣ ਵਾਅਦਾ ਕਰ ਦਿੱਤਾ ਵਾ ਤੇ ਹੁਣ ਜਿਹੜੀਆਂ ਧਾਰਾਵਾਂ
ਉਹਨਾਂ ਦੇ ਦੋਸ਼ੀਆਂ ਤੇ ਧਾਰਾਂ ਜਿਹੜੀਆਂ ਵਾ ਉਹਨਾਂ ਦੀਆਂ ਬੰਦੀਆਂ ਵਾ। ਇਹ ਪੁਲਿਸ ਦੀ ਜ਼ਿੰਮੇਵਾਰੀ ਆ ਕਿ ਜਿਹੜੀਆਂ ਵੀ ਉਹਨਾਂ ਧਾਰਾਂ ਲਾਈਆਂ ਵਾ, ਜੋ ਵੀ ਸਾਡਾ ਨੁਕਸਾਨ ਕੀਤਾ ਸਭ ਕੁਝ ਕੀਤਾ ਵਾ, ਉਹਦੀਆਂ ਧਾਰਾਂ ਜਿਹੜੀਆਂ ਸਾਰੀਆਂ ਨਾਲ ਲਾਈਆਂ ਹੈ। ਤੇ ਬਾਕੀ ਗਾੜੀ ਤੋਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਨਾ ਖਰਾਬ ਹੋਵੇ। ਅਸੀਂ ਇਸ ਮਸੀਹ ਦਾ ਕੰਮ ਕਰਨ ਵਾਲੇ ਲੋਕ ਹਾਂ, ਸਾਨੂੰ ਇਹੋ ਜਿਹੇ ਧਮਕੀਆਂ ਨਾ ਦਿੱਤੀਆਂ ਜਾਣ, ਤੇ ਧਮਕੀਆਂ ਤੋਂ ਅਸੀਂ ਰੁਕਣਾ ਨਹੀਂ ਆ। ਬਾਕੀ ਅਸੀਂ ਕੰਮ ਇਸ ਮਸੀਹ ਦਾ ਕਰਦੇ ਰਹਿਣਾ ਔਰ ਪ੍ਰਭੂ ਇਸ ਮਸੀਹ ਸਭ ਨੂੰ ਬਰਕਤ ਦੇ। ਮੈਂ ਪੂਰਨ ਸਬਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ। ਅੱਜ ਜਿਹੜੀ ਪੰਜਾਬ ਬੰਦ ਦੀ ਕਾਲ ਸੀ, ਸਾਰਾ ਸਮੂਹ ਮਸੀਹ ਭਾਈਚਾਰਾ ਜਿਹੜਾ ਅੰਮ੍ਰਿਤਸਰ ਵਿਖੇ ਆਇਆ, ਕਾਫੀ ਸਮਾਂ ਜਿਹੜਾ ਅਸੀਂ ਰੋਡ ਵੀ ਬੰਦ ਕੀਤਾ। ਸਾਡੇ ਵਿੱਚ DCP ਸਾਹਿਬ ਜਿਹੜੇ ਪੰਡਾਲ ਸਾਹਿਬ ਆ ਉਹ ਆਏ ਆ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ। ਕੱਲ੍ਹ ਅਸੀਂ ਇੱਕ SSP ਨਾਲ ਜਿਹੜੀ ਮੀਟਿੰਗ ਕੀਤੀ ਸੀ, ਉਹ 'ਚ ਉਹਨਾਂ ਨੇ 452, 307, 506, 120 ਦਾ ਵਾਧੇ ਵਾਸਤੇ ਭਰੋਸਾ ਦਿੱਤਾ ਸੀ। ਅੱਜ ਕੁਝ ਉਹਨਾਂ ਨੇ ਵਾਧਾ ਜਿਹੜਾ ਕੀਤਾ ਵਾ, ਤਾਂ ਬਾਕੀ ਜਿਹੜੀ ਕਮੀ ਪੇਸ਼ੀ ਰਹਿ ਗਈ ਆ, ਹੁਣੇ IG ਸਾਹਮਣਾ ਉਹਨਾਂ ਨੇ ਸਾਡੀ ਮੀਟਿੰਗ ਰੱਖੀ ਆ। ਔਰ ਇਹਦੇ ਨਾਲ ਨਾਲ ਇੱਕ ਸਾਡੀ ਇਹ ਵੀ ਮੰਗ ਆ ਕਿ ਜਿਹੜਾ ਇੱਕ ਪੰਜਾਬ ਦੇ ਵਿੱਚ ਗੜਬੜ ਕਰਨ ਵਾਲਾ ਬੰਦਾ ਅੰਮ੍ਰਿਤਪਾਲ ਨਾਮ ਦਾ, ਜਿਹੜਾ ਪੰਜਾਬ ਦਾ ਆਪਣੇ ਆਪ ਨੂੰ ਵਾਰਸ ਦੱਸਦਾ ਵਾ, ਉਹਦੇ ਉੱਤੇ ਵੀ 153 ਅਤੇ 295 ਦਾ ਜਿਹੜਾ ਪਰਚਾ ਦਰਜ ਕਰਤਾ ਜਾਏ, ਤਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਸ਼ਾਂਤ ਪਈ ਬਣਿਆ ਰਹੇ। ਅੰਮ੍ਰਿਤਪਾਲ ਦੀ ਕਿਹੜੀ ਗੱਲ ਤੋਂ ਤੁਹਾਨੂੰ ਲੱਗਦਾ ਕਿ ਉਹ ਪੰਜਾਬ ਦਾ ਮਾਹੌਲ? ਅੰਮ੍ਰਿਤਪਾਲ ਲੋਕਾਂ ਨੂੰ ਕਹਿੰਦਾ ਕਿ ਪਿੰਡਾਂ 'ਚ ਤੁਸੀਂ ਡਾਂਗਾ ਲਓ, ਪਾਦਰੀਆਂ ਪਾਤਸ਼ਾਹ ਨੂੰ ਮਾਰੋ, ਅਤੇ ਪਿੰਡਾਂ ਦੇ ਵਿੱਚ ਜਿਹੜਾ ਖੁਸਰਿਆਂ ਦੀਆਂ ਤਖਤੀਆਂ ਲਾਈਆਂ ਹੁੰਦੀਆਂ, ਇਹ ਤਖਤੀਆਂ ਲਾਓ, ਕੋਈ ਪਾਸਟਰ ਪਿੰਡਾਂ 'ਚ ਵੜੇ ਨਾ। ਡੱਡੂਆਣੇ ਵਾਲੀ ਘਟਨਾ ਦੀ ਲੱਗਦਾ ਕਿ IG ਨਾਲ ਮੀਟਿੰਗ ਕਰਨ ਤੋਂ ਬਾਅਦ ਮੁੱਦਾ ਹੱਲ ਹੋ ਜਾਏਗਾ? ਸਾਨੂੰ ਲੱਗਦਾ ਵਾ ਕਿ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ, ਅਤੇ ਸਾਡੇ ਮੁਸੀਬ ਭਾਈਚਾਰੇ ਨਾਲ ਜਿਹਨਾਂ ਦੇ ਜਿੰਨਾ ਉਤਸ਼ਾਹ ਸੀ, ਸੋ ਜੇ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਤੇ ਸਾਡਾ ਕਿਹੜਾ ਕੋਈ ਰਾਗ ਟੁੱਟ ਗਿਆ ਜਾਂ ਤਾਰ ਟੁੱਟ ਗਈ ਆ, ਅਸੀਂ ਫੇਰ ਕਰ ਲਾਂਗੇ, ਕੱਲ੍ਹ ਨੂੰ ਫੇਰ ਤਿਆਰ ਆ। ਇਹ ਜਿਹੜਾ ਵਾ ਇਹ ਅੱਜ ਚੱਕਾ ਜਾਮ ਨਹੀਂ, ਅੱਜ ਵੈਸੇ ਹੀ ਇਕੱਠੇ ਹੋਏ ਆ ਇੱਥੇ। 10,000 ਦੇ ਲਾਗੇ ਬੰਨੇ ਪਾਸਟਰ ਇਕੱਠਾ ਆਇਆ ਵਾ, ਔਰ ਬਹੁਤ ਸਾਰੇ ਸ਼ਰਾਰਤੀ ਲੋਕਾਂ ਨੇ ਇਹ ਵੀ ਕਿਹਾ ਕਿ ਧਰਨਾ ਜਿਹੜਾ ਨਹੀਂ ਲੱਗੇਗਾ, ਇਕੱਠ ਨਹੀਂ ਹੋਵੇਗਾ, ਫਿਰ ਵੀ ਯਿਸੂ ਮਸੀਹ ਨੇ ਵੱਡਾ ਇਕੱਠ ਕੀਤਾ ਵਾ ਤੇ। ਔਰ ਕੀ ਹੋਏਗਾ, ਅੱਜ ਸਾਡਾ ਚੱਕਾ ਜਾਮ ਨਹੀਂ, ਅੱਜ ਸਿਰਫ ਅਸੀਂ ਇਕੱਠੇ ਹੋਣਾ ਸੀ। ਅੱਗੇ ਜੇ ਸਰਕਾਰ ਜਾਂ ਪੁਲਿਸ ਅੱਗੇ ਕਦਮ ਨਹੀਂ ਚੁੱਕਦੀ ਤੇ ਫਿਰ ਤੁਸੀਂ ਆਪੇ ਸਾਰਿਆਂ ਨੂੰ ਪਤਾ ਲੱਗਣਾ ਕੀ ਹੋ ਗਿਆ। ਬਸ ਪ੍ਰਭੂ ਤੁਹਾਨੂੰ। ਅੱਜ ਮਸੀਹ ਭਾਈਚਾਰੇ ਨਾਲ ਪਹਿਲਾਂ ਹੀ ਪਿਛਲੇ 2-3 ਦਿਨ ਤੋਂ ਲਗਾਤਾਰ ਗੱਲ ਚੱਲ ਰਹੀ ਸੀ, ਲੇਕਿਨ ਸਵੇਰੇ ਜਿਹੜਾ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਸੀ ਵੀ ਉਹਨਾਂ ਨੇ ਪ੍ਰੇ ਕਰਨੀ ਅੰਦਰ, ਕਿਉਂਕਿ ਪੂਰੇ ਪੰਜਾਬ ਲੈਵਲ ਦੇ ਉੱਤੇ ਹੀ ਜਿਹੜਾ ਹੋ ਚੁੱਕਾ ਸੀਗਾ ਵੀ ਨਹੀਂ 27 ਨੂੰ ਬਿਲਕੁਲ ਨਹੀਂ ਬੰਦ ਹੋਊਗਾ, ਪਰ ਲੋਕਲ ਲੈਵਲ ਦੇ ਉੱਤੇ ਜਿੰਨੀ ਜਥੇਬੰਦੀ ਸੀਗੀ ਉਹਨਾਂ ਨੇ ਜਿਹੜੇ ਬਾਹਰੋਂ ਪਾਸਟਰ ਬੁਲਾਏ ਸੀ ਉਹਨਾਂ ਨੂੰ ਇਹੋ ਦੱਸਣ ਵਾਸਤੇ ਵੀ ਜਿਹੜੇ ਉਹਨਾਂ ਦੇ ਮਸਲੇ ਆ ਉਹਨਾਂ ਵਾਸਤੇ ਬੈਠ ਕੇ IG ਜਿਹੜੇ ਬਾਰਡਰ ਰੇਂਜ ਆ ਉਹਨਾਂ ਦੇ ਨਾਲ ਇੱਕ ਮੀਟਿੰਗ ਕਰਾਈ ਜਾਊਗੀ ਔਰ ਉਹ ਸਾਰਾ ਬੈਠ ਜਾਊਗਾ। ਪਰ ਕੁਛ ਉਹਨਾਂ ਵਿੱਚੋਂ ਜਿਹੜੇ ਬਾਹਰੋਂ ਆਏ ਜਿਹੜੇ ਨਵੇਂ ਬੱਚੇ ਆ, ਨਵੇਂ ਸਟੂਡੈਂਟ ਮਾੜੇ ਜੂਨੀਅਰ ਲੈਵਲ ਦੇ ਥੱਲੇ ਆ, ਉਹਨਾਂ ਨੇ ਬਾਹਰ ਆ ਕੇ ਇੱਥੇ ਰੋਡ ਦੇ ਉੱਤੇ ਖੜ੍ਹੇ ਹੋ ਕੇ ਅਤੇ ਰੌਲਾ ਰੱਪਾ ਪਿਆ ਥੋੜ੍ਹਾ, ਪਰ ਸਾਰਿਆਂ ਨੂੰ ਸਮਝਾ ਕੇ ਫਿਰ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਤੁਸੀਂ ਜਿਹੜਾ ਤੁਹਾਡਾ ਕੋਈ ਪਰਚਾ ਦਰਜ ਆ ਅੰਮ੍ਰਿਤਸਰ ਰੂਲਰ ਦੇ ਵਿੱਚ ਉੱਥੇ ਦੇ SSP ਸਾਹਿਬ ਨਾਲ ਜਾਂ IG ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾ ਰਹੇ ਹਾਂ ਔਰ ਤੁਹਾਡਾ ਸ਼ਹਿਰ ਦਾ ਕੋਈ ਮਸਲਾ ਨਹੀਂ। ਉਸ ਚੀਜ਼ ਨੂੰ ਸਮਝ ਕੇ ਸਾਰੇ ਸਾਡੇ ਨਾਲ ਸਹਿਮਤ ਹੋਏ ਆ। ਹੁਣ ਇਹਨਾਂ ਦੀ ਜਿਹੜੀ ਇੱਕ ਕਮੇਟੀ ਆ ਜੰਡਿਆਲੇ ਵਾਲ ਦੀ ਜਿੱਥੇ ਡੱਡੂਆਣੇ ਕੋਈ ਪ੍ਰੋਬਲਮ ਆਈ ਸੀਗੀ, ਉਹ ਸਾਰੀ ਕਮੇਟੀ ਜਿਹੜੀ ਹੁਣ IG ਬਾਰਡਰ ਰੇਂਜ ਨੂੰ ਮਿਲਣ ਜਾ ਰਹੀ ਆ ਔਰ ਸਾਡੇ ਸ਼ਹਿਰ ਦੇ ਅੰਮ੍ਰਿਤਸਰ ਕਮਿਸ਼ਨਰੇਟ ਸ਼ਹਿਰ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਔਰ ਬਿਲਕੁਲ ਪੀਸਫੁਲੀ ਆ ਸਰ। ਠੀਕ ਹੈ ਸਰ, ਧੰਨਵਾਦ ਜੀ। ਥੈਂਕ ਯੂ।